ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਾਰਥ ਅਮਰੀਕਾ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਰੂਸ ਦੇ ਵੱਲੋਂ ਯੂਕਰੇਨ ਉੱਤੇ ਕੀਤੇ ਗਏ ਹਮਲੇ ਦੀ ਰਾਸ਼ਟਰਪਤੀ ਜੋ ਬਾਈਡਨ ਨੇ ਕੀਤੀ ਨਿੰਦਿਆ। ਕਿਹਾ ਰੂਸ ਦੇ ਵੱਲੋਂ ਯੂਕਰੇਨ ਉੱਤੇ ਕੀਤੇ ਜਾ ਰਹੇ ਅਜਿਹੇ ਹਮਲਿਆਂ ਨੂੰ ਰੋਕਣਾ ਹੈ ਜ਼ਰੂਰੀ। ਅਮਰੀਕਾ ਦੇ ਵਿੱਚ ਪੜ੍ਹਨ ਦੇ ਚਾਹਵਾਨ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਸਰਕਾਰ ਨੇ ਦਿੱਤਾ ਵੱਡਾ ਝਟਕਾ। ਅਪ੍ਰੈਲ ਤੋਂ ਸ਼ੁਰੂ ਹੋਣ ਵਾਲੇ ਨਵੇਂ ਸੈਸ਼ਨ ਤੋਂ ਫੀਸਾਂ ਦੇ ਵਿੱਚ 30% ਦਾ ਕੀਤਾ ਗਿਆ ਵਾਧਾ। ਅਮਰੀਕਾ ਦੇ ਮੈਕਸੀਕੋ ਦੇ ਵਿੱਚ ਵਾਪਰੀ ਗੋਲੀਬਾਰੀ ਦੀ ਵਾਰਦਾਤ, 6 ਲੋਕਾਂ ਦੀ ਹੋਈ ਮੌਤ, 26 ਲੋਕ ਜ਼ਖਮੀ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ। ਕੈਨੇਡਾ ਤੋਂ ਇੱਕ ਵਾਰ ਫਿਰ ਮੰਦਭਾਗੀ ਖਬਰ ਆਈ ਸਾਹਮਣੇ। 1.5 ਸਾਲ ਪਹਿਲਾਂ ਕੈਨੇਡਾ ਗਏ ਪੰਜਾਬੀ ਨੌਜਵਾਨ ਕਰਨਵੀਰ ਸਿੰਘ ਦੀ ਹੋਈ ਮੌਤ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਰੂਸ ਅਤੇ ਯੂਕਰੇਨ ਦੇ ਵਿਚਾਲੇ ਚੱਲ ਰਹੀ ਜੰਗ ਨੇ ਇੱਕ ਵਾਰ ਫਿਰ ਜਾਨਲੇਵਾ ਮੋੜ ਲੈ ਲਿਆ ਹੈ। ਰੂਸ ਨੇ 122 ਮਿਜ਼ਾਈਲਾਂ ਅਤੇ ਦਰਜਨਾਂ ਡਰੋਨਾਂ ਦੇ ਨਾਲ ਯੂਕਰੇਨ ਉੱਤੇ ਹਮਲਾ ਕੀਤਾ। ਇਸ ਰੂਸੀ ਹਮਲੇ ਦੇ ਵਿੱਚ 31 ਯੂਕਰੇਨੀ ਨਾਗਰਿਕਾਂ ਦੀ ਮੌਤ ਹੋ ਗਈ ਹੈ। ਇਸ ਦੇ ਨਾਲ ਹੀ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਯੂਕਰੇਨ ਦੇ ਖਿਲਾਫ ਹੁਣ ਤੱਕ ਦੀ ਸਭ ਤੋਂ ਵੱਡੀ ਇਸ ਕਾਰਵਾਈ ਦੀ ਨਿੰਦਿਆ ਕੀਤੀ। ਉਨ੍ਹਾਂ ਕਿਹਾ ਕਿ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਯੂਕਰੇਨ ਨੂੰ ਤਬਾਹ ਕਰਨ ਉੱਤੇ ਤੁਲੇ ਹੋਏ ਨੇ। ਉਨ੍ਹਾਂ ਅੱਗੇ ਕਿਹਾ ਹੈ ਕਿ ਰੂਸ ਦੇ ਵੱਲੋਂ ਯੂਕਰੇਨ ਉੱਤੇ ਕੀਤੇ ਜਾ ਰਹੇ ਅਜਿਹੇ ਹਮਲਿਆਂ ਨੂੰ ਰੋਕਣਾ ਜ਼ਰੂਰੀ ਹੈ। ਰਾਸ਼ਟਰਪਤੀ ਬਾਈਡਨ ਨੇ ਕਿਹਾ ਹੈ ਕਿ ਰੂਸੀ ਰਾਸ਼ਟਰਪਤੀ ਪੁਤਿਨ ਨੇ ਇਸ ਹਮਲੇ ਰਾਹੀਂ ਯੂਕਰੇਨ ਨੂੰ ਤਬਾਹ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਸਗੋਂ ਨਾਟੋ ਸਹਿਯੋਗੀਆਂ ਨੂੰ ਇਸ ਹਮਲੇ ਦੀ ਧਮਕੀ ਵੀ ਦਿੱਤੀ ਹੈ। ਉਨ੍ਹਾਂ ਕਿਹਾ ਹੈ ਕਿ ਅਮਰੀਕਾ ਨੇ ਯੂਕਰੇਨ ਦੀ ਰੱਖਿਆ ਦੇ ਲਈ 50 ਤੋਂ ਵੱਧ ਦੇਸ਼ਾਂ ਦਾ ਗੱਠਜੋੜ ਬਣਾਇਆ ਹੈ। ਉਨ੍ਹਾਂ ਕਿਹਾ ਹੈ ਕਿ ਅਸੀਂ ਆਪਣੇ ਸਹਿਯੋਗੀਆਂ ਦੇ ਨਾਲ ਯੂਕਰੇਨ ਨੂੰ ਵੀ ਨਿਰਾਸ਼ ਨਹੀਂ ਕਰ ਸਕਦੇ। ਦੱਸ ਦਈਏ ਕਿ ਫਰਵਰੀ 2022 ਦੇ ਵਿੱਚ ਮਾਸਕੋ ਦੇ ਵੱਲੋਂ ਯੂਕਰੇਨ ਉੱਤੇ ਹਮਲੇ ਤੋਂ ਬਾਅਦ ਇਹ ਸਭ ਤੋਂ ਵੱਡੀ ਕਾਰਵਾਈ ਹੈ। ਯੂਕਰੇਨ ਉੱਤੇ ਹੋਏ ਇਸ ਰੂਸੀ ਹਮਲੇ ਵਿੱਚ 31 ਨਾਗਰਿਕ ਮਾਰੇ ਗਏ ਨੇ, ਜਦਕਿ 120 ਤੋਂ ਜ਼ਿਆਦਾ ਜ਼ਖਮੀ ਨੇ। ਰਾਸ਼ਟਰਪਤੀ ਬਾਈਡਨ ਨੇ ਕਿਹਾ ਹੈ ਕਿ ਇਸ ਖਤਰਨਾਕ ਯੁੱਧ ਦੇ ਲਗਭਗ 2 ਸਾਲਾਂ ਬਾਅਦ ਪੁਤਿਨ ਦਾ ਹਮਲਾ ਅਜੇ ਵੀ ਬਰਕਰਾਰ ਹੈ। ਉਹ ਯੂਕਰੇਨ ਨੂੰ ਤਬਾਹ ਕਰਨਾ ਚਾਹੁੰਦਾ ਹੈ ਅਤੇ ਇਸ ਦੇ ਲੋਕਾਂ ਨੂੰ ਆਪਣੇ ਅਧੀਨ ਕਰਨਾ ਚਾਹੁੰਦਾ ਹੈ, ਜਿਸ ਨੂੰ ਰੋਕਿਆ ਜਾਣਾ ਚਾਹੀਦਾ ਹੈ। ਅਮਰੀਕਾ ਦੇ ਵਿੱਚ ਪੜ੍ਹਨ ਦੇ ਚਾਹਵਾਨ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਸਰਕਾਰ ਨੇ ਵੱਡਾ ਝਟਕਾ ਦਿੱਤਾ। ਸਰਕਾਰ ਦੇ ਐਲਾਨ ਦੇ ਨਾਲ ਭਾਰਤੀ ਵਿਦਿਆਰਥੀਆਂ ਦਾ ਅਮਰੀਕੀ ਡਿਗਰੀ ਹਾਸਲ ਕਰਨ ਦਾ ਸੁਪਨਾ ਹੁਣ ਮਹਿੰਗਾ ਹੋ ਗਿਆ ਹੈ। ਅਮਰੀਕਾ ਦੇ ਕਾਲਜ ਯੂਨੀਵਰਸਿਟੀਆਂ ਨੇ ਅਪ੍ਰੈਲ ਤੋਂ ਸ਼ੁਰੂ ਹੋਣ ਵਾਲੇ ਨਵੇਂ ਸੈਸ਼ਨ ਤੋਂ ਫੀਸਾਂ ਦੇ ਵਿੱਚ 30% ਵਾਧੇ ਦਾ ਐਲਾਨ ਕੀਤਾ। ਕੈਲੀਫੋਰਨੀਆ ਅਤੇ ਸਟੈਨਫੋਰਡ ਯੂਨੀਵਰਸਿਟੀ ਨੇ ਪਹਿਲਾਂ ਹੀ ਫੀਸਾਂ ਵਧਾ ਦਿੱਤੀਆਂ ਨੇ। ਨਵੇਂ ਸਾਲ ਤੋਂ ਅਮਰੀਕਾ ਦੇ 50 ਰਾਜਾਂ ਨੇ ਸਾਰੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਫੀਸਾਂ ਦੇ ਵਿੱਚ ਵਾਧੇ ਦਾ ਐਲਾਨ ਕੀਤਾ। ਇਸ ਵਾਧੇ ਦੇ ਨਾਲ ਲਗਭਗ 3,25,000 ਭਾਰਤੀ ਵਿਦਿਆਰਥੀ ਪ੍ਰਭਾਵਿਤ ਹੋਣਗੇ। ਅਮਰੀਕਾ ਦੇ ਵਿੱਚ ਸਭ ਤੋਂ ਵੱਧ ਵਿਦੇਸ਼ੀ ਭਾਰਤੀ ਵਿਦਿਆਰਥੀ ਹਨ। ਇੱਥੇ ਹਰ ਸਾਲ ਲਗਭਗ 1 ਲੱਖ ਨਵੇਂ ਭਾਰਤੀ ਵਿਦਿਆਰਥੀ ਵੱਖ-ਵੱਖ ਕਾਲਜਾਂ ਅਤੇ ਯੂਨੀਵਰਸਿਟੀਆਂ ਦੇ ਵਿੱਚ ਅਪਲਾਈ ਕਰਦੇ ਨੇ। ਇੱਕ ਅੰਦਾਜ਼ੇ ਮੁਤਾਬਕ ਫੀਸਾਂ ਦੇ ਵਿੱਚ ਵਾਧੇ ਤੋਂ ਬਾਅਦ ਹਰ ਭਾਰਤੀ ਵਿਦਿਆਰਥੀ ਉੱਤੇ ਡਿਗਰੀ ਕੋਰਸ ਦੌਰਾਨ ਕਰੀਬ 10 ਲੱਖ ਰੁਪਏ ਦਾ ਵਾਧੂ ਬੋਝ ਪਵੇਗਾ। ਕੈਲੀਫੋਰਨੀਆ ਯੂਨੀਵਰਸਿਟੀ ਫੈਕਲਟੀ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਇਸ ਵਾਧੇ ਨਾਲ ਭਾਰਤੀ ਪ੍ਰਤਿਭਾ ਦੇ ਵਿੱਚ ਵੀ ਕਮੀ ਆਵੇਗੀ। 70% ਭਾਰਤੀ ਵਿਦਿਆਰਥੀ ਅਮਰੀਕਾ ਦੇ ਵਿੱਚ ਖੋਜ ਕਰ ਰਹੇ ਨੇ ਜਾਂ ਅਮਰੀਕੀ ਕੰਪਨੀਆਂ ਵਿੱਚ ਕੰਮ ਕਰਦੇ ਨੇ। ਅਮਰੀਕਾ ਦੀ ਸਭ ਤੋਂ ਵੱਡੀ ਸਰਕਾਰੀ ਯੂਨੀਵਰਸਿਟੀ ਕੈਲੀਫੋਰਨੀਆ ਦਾ ਕਹਿਣਾ ਹੈ ਕਿ ਰਾਸ਼ਟਰਪਤੀ ਨੇ ਟੀਚਿੰਗ ਸਟਾਫ ਦੀ ਤਨਖਾਹ 972 ਰੁਪਏ ਪ੍ਰਤੀ ਘੰਟੇ ਤੋਂ ਵਧਾ ਕੇ 1215 ਰੁਪਏ ਕਰ ਦਿੱਤੀ ਹੈ। ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਫੀਸਾਂ ਵਧਾ ਕੇ ਫੰਡ ਦੀ ਭਰਪਾਈ ਕੀਤੀ ਜਾ ਰਹੀ ਹੈ। ਸਟੈਨਫੋਰਡ ਯੂਨੀਵਰਸਿਟੀ ਦੇ ਇੱਕ ਵਿਦਿਆਰਥੀ ਦਾ ਕਹਿਣਾ ਹੈ ਕਿ ਫੀਸਾਂ ਦੇ ਵਿੱਚ 30% ਦਾ ਵਾਧਾ ਕੀਤਾ ਗਿਆ, ਪਰ ਵਜ਼ੀਫਾ ਸਿਰਫ 5% ਵਧਾਇਆ ਗਿਆ ਹੈ। ਅਮਰੀਕਾ ਦੇ ਵਿੱਚ ਰਾਸ਼ਟਰਪਤੀ ਦੇ ਅਹੁਦੇ ਦੇ ਉਮੀਦਵਾਰ ਵਿਵੇਕ ਰਾਮਾਸਵਾਮੀ ਦਾ ਕਹਿਣਾ ਹੈ ਕਿ ਉਹ ਪਲਾਨ ਬੀ ਵਿਅਕਤੀ ਨਹੀਂ ਹਨ। ਉਨ੍ਹਾਂ ਕਿਹਾ ਕਿ ਜੇਕਰ ਸਾਬਕਾ ਰਾਸ਼ਟਰਪਤੀ 2024 ਦੇ ਵਿੱਚ ਚੁਣੇ ਜਾਂਦੇ ਨੇ ਤਾਂ ਉਹ ਕੈਬਨਿਟ ਦੇ ਵਿੱਚ ਸ਼ਾਮਲ ਨਹੀਂ ਹੋਣਗੇ।
ਰਾਮਾਸਵਾਮੀ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦੀ ਪਹਿਲੀ ਤਰਜੀਹ GOP ਪ੍ਰਾਇਮਰੀ ਜਿੱਤਣ ਉੱਤੇ ਧਿਆਨ ਕੇਂਦਰਿਤ ਕਰਨਾ ਹੈ, ਪਰ ਰਾਮਾਸਵਾਮੀ ਨੇ ਆਪਣੀ ਮੁਹਿੰਮ ਦੀ ਗਤੀ ਅਤੇ ਅਪੀਲ ਗੁਆ ਦਿੱਤੀ ਹੈ ਕਿਉਂਕਿ ਉਸ ਦੀ ਭਾਰਤੀ ਅਮਰੀਕੀ ਵਿਰੋਧੀ ਨਿੱਕੀ ਹੈਲੀ ਵਾਈਟ ਹਾਊਸ ਦੀ ਦੌੜ ਦੇ ਲਈ ਵੋਟਰਾਂ ਅਤੇ GOP ਵਿਚਕਾਰ ਸਭ ਤੋਂ ਪਸੰਦੀਦਾ ਉਮੀਦਵਾਰ ਦੇ ਵਜੋਂ ਉੱਭਰੀ ਹੈ। Takes a president who's willing to break glass. I think it's going to take an outsider with fresh legs. And let's have some real talk. You guys have a decision to make in about 30 days. I'm an outsider. Trump brought some of that in 2016. I'll give him credit for that. But it's also going to take an outsider who knows and understands the law and the Constitution of this country. If you don't, they'll dupe you. They duped Trump. They told him you can't fire these civil service employees. Why? Because of civil service protections. Well, you know what? Read the law. Those protections only apply to individual employee firings. They do not apply to mass layoffs. Mass firings are absolutely what I am bringing to the DC bureaucracy. So that's what it's going to take to get this job done. And I think it's going to take somebody with fresh legs from the next generation. That's why I'm in this race. By March of 2025, we have the border crisis solved. By the end of 2025, we have mass deportations mostly underway, if not done. That's my answer to you, sir. Thank you. I appreciate it. Is to the citizens of this country, not any other one. So I look at every conflict through what advances American interests. Ukraine does not advance our interests. We should not be sending $200 billion of our money to protect somebody else's border in Ukraine. We should be using our own money to protect our own borders in the United States of America. That's what I'll be doing as your next president. Avoid World War III, declare economic independence from communist China, and then use our own defense spending to defend our own homeland. Cyber defenses, super EMP defenses, basic border defenses, missile defenses that we're missing. If that can happen on October 7th in Israel, that could happen right here at home in the United States of America. So my message to Bibi in Israel would be, you know what? You have the absolute right to defend yourself. And we stand for your right to do so. What Hamas did was subhuman. You have the right to defend yourself. You smoke those terrorists on your southern border. You go ahead and do that. We're going to smoke the terrorists on our southern border. And that's how we're going to do things in the United States. But that's my moral duty as your president. That's how I'm going to lead this country. And that's not just good for America, it's good for the world. What hope does the rest of the world have if the shining city on a hill no longer shines? That's what it means. George Washington's vision for this country was to stand for the interests of our own citizens. I'm a George Washington, America First conservative. ਅਮਰੀਕਾ ਦੇ ਵਿੱਚ ਗੋਲੀਬਾਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਉੱਤਰੀ ਪੱਛਮੀ ਮੈਕਸੀਕੋ ਦੇ ਵਿੱਚ ਇੱਕ ਵਾਰ ਫਿਰ ਗੋਲੀਬਾਰੀ ਦੀ ਵਾਰਦਾਤ ਵਾਪਰੀ ਹੈ, ਜਿਸ ਦੇ ਵਿੱਚ 6 ਲੋਕਾਂ ਦੀ ਮੌਤ ਹੋਈ ਹੈ। ਇਸ ਦੇ ਨਾਲ ਹੀ ਗੋਲੀਬਾਰੀ ਦੀ ਇਸ ਵਾਰਦਾਤ ਵਿੱਚ 26 ਲੋਕ ਜ਼ਖਮੀ ਵੀ ਹੋਏ ਨੇ। ਅਧਿਕਾਰੀਆਂ ਨੇ ਇਹ ਜਾਣਕਾਰੀ ਦਿੱਤੀ। ਮਰਨ ਵਾਲਿਆਂ ਵਿੱਚੋਂ 2 ਦੀ ਉਮਰ 18 ਸਾਲ ਤੋਂ ਘੱਟ ਸੀ ਅਤੇ ਜ਼ਖਮੀਆਂ ਦੇ ਵਿੱਚ 5 ਬੱਚੇ ਸ਼ਾਮਲ ਹਨ। ਦੱਸਦੀ ਹੈ ਕਿ ਫਾਇਰਿੰਗ ਕਾਰਨ ਜ਼ਖਮੀ ਹੋਏ ਲੋਕਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਨ੍ਹਾਂ ਵਿੱਚੋਂ 4 ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ, ਜਦਕਿ 13 ਹੋਰਾਂ ਨੂੰ ਇਲਾਜ ਤੋਂ ਬਾਅਦ ਛੁੱਟੀ ਦੇ ਦਿੱਤੀ ਗਈ ਹੈ। ਮੰਨਿਆ ਜਾ ਰਿਹਾ ਹੈ ਕਿ 3 ਬੰਦੂਕਧਾਰੀਆਂ ਨੇ ਹਮਲਾ ਕੀਤਾ, ਪਰ ਪਾਰਟੀ ਵਿੱਚ ਉਹਨਾਂ ਦਾ ਚੌਥਾ ਸਾਥੀ ਵੀ ਮੌਜੂਦ ਸੀ। ਹਮਲੇ ਦੌਰਾਨ ਲੋੜੀਂਦੇ ਗਿਰੋਹ ਦੇ ਮੈਂਬਰਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਮਾਰਿਆ ਗਿਆ। ਹਮਲੇ ਤੋਂ ਬਾਅਦ ਬੰਦੂਕਧਾਰੀ ਫਰਾਰ ਹੋ ਗਏ। ਮਾਮਲੇ ਦੀ ਜਾਂਚ ਜਾਰੀ ਹੈ। At approximately 4:30 this afternoon, Fairhaven Police received a report of an intoxicated male at the Bayside Lounge, which is a few hundred yards from here. Paul Kadir, age 55, from Dartmouth, had been drinking in the lounge during the afternoon and was reported to be intoxicated. He was drinking with friends. There was an altercation inside the lounge that led to him going outside. He attempted to get in a vehicle and was stopped. Police responded to the scene. He was in possession of a firearm. They attempted to speak to him and de-escalate the situation. Several attempts were made to use non-deadly force to subdue him, including the use of a taser.
Those attempts were not successful. At some point, he fired his gun. That police returned fire, and as a result of that, Paul Kadare died. During the altercation, an Acushnet police officer was shot in the leg, was transported to a local hospital, and I'm very happy to report that he has been treated and released and is in good spirits despite life-threatening situation. I'm here with, in response to the call, a mutual aid pack was in place. Officers from the Acushnet Police Department and Mattapoisett Police Department responded and were present during this interaction with Mr. Kadare. Again, several attempts were made to de-escalate the situation that were unsuccessful. Three chiefs here are present. Chief Myers from Fairhaven, Chief Richmond from Acushnet, Chief King from Mattapoisett. Want to thank them for being here and the response of their departments and assistance. I would just say that this again highlights the dangers that police officers face every day when responding to these types of situations, especially with the potential for ਪੰਜਾਬ ਦੀ ਧਰਤੀ ਤੋਂ ਹਰ ਸਾਲ ਹਜ਼ਾਰਾਂ ਨੌਜਵਾਨ ਵਿਦੇਸ਼ੀ ਧਰਤੀ ਉੱਤੇ ਸੁਨਹਿਰੀ ਭਵਿੱਖ ਦੀ ਆਸ ਲੈ ਕੇ ਜਾਂਦੇ ਨੇ। ਇਸ ਦੇ ਨਾਲ ਹੀ ਅਨੇਕਾਂ ਪੰਜਾਬੀ ਨੌਜਵਾਨ ਜ਼ਿੰਦਗੀ ਦੇ ਸੰਘਰਸ਼ ਦੇ ਨਾਲ ਜੂਝਦੇ ਹੋਏ ਮੌਤ ਦੇ ਮੂੰਹ ਦੇ ਵਿੱਚ ਜਾ ਪੈਂਦੇ ਨੇ। ਅਜਿਹੀ ਹੀ ਇੱਕ ਹੋਰ ਮੰਦਭਾਗੀ ਖਬਰ ਕੈਨੇਡਾ ਤੋਂ ਸਾਹਮਣੇ ਆਈ ਹੈ, ਜਿੱਥੇ ਪੰਜਾਬੀ ਨੌਜਵਾਨ ਦੀ ਮੌਤ ਹੋਣ ਦੀ ਖਬਰ ਹੈ। ਮ੍ਰਿਤਕ ਦੀ ਪਹਿਚਾਣ ਨੌਜਵਾਨ ਕਰਨਵੀਰ ਸਿੰਘ ਵਜੋਂ ਹੋਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਕਰਨਵੀਰ ਸਿੰਘ ਵਿਨੀਪੈਗ ਦੇ ਵਿੱਚ ਰਹਿੰਦਾ ਸੀ। ਕਰਨਵੀਰ ਸਿੰਘ ਦੀ ਸਿਹਤ ਵਿਗੜ ਗਈ, ਜਿਸ ਨਾਲ ਉਸ ਦੀ ਮੌਤ ਹੋ ਗਈ। ਮ੍ਰਿਤਕ ਨੌਜਵਾਨ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਉਸ ਦੀ ਮੌਤ ਦੀ ਖਬਰ ਸੁਣਦਿਆਂ ਹੀ ਸ਼ਹਿਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਉਸ ਦੇ ਮਾਪਿਆਂ ਨੇ ਕੇਂਦਰ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਮ੍ਰਿਤਕ ਦੀ ਲਾਸ਼ ਭਾਰਤ ਲਿਆਉਣ ਵਿੱਚ ਮਦਦ ਕੀਤੀ ਜਾਵੇ। ਜੋ ਉੱਥੇ ਘਟਨਾ ਵਾਪਰੀ ਆ ਉਹਦੇ ਬਾਰੇ ਤਾਂ ਮੇਰੇ ਕੋਲ ਬੋਲਿਆ ਨਹੀਂ ਜਾ ਸਕਦਾ। ਪਰਮਾਤਮਾ ਇਹੋ ਜਿਹਾ ਦੁੱਖ ਮੇਰੀ ਦੁਸ਼ਮਣ ਨੂੰ ਨਾ ਦੇਵੇ। ਗਿਆ ਸੀ ਬੇਟਾ, ਕਿੰਨਾ ਟਾਈਮ ਹੋਇਆ ਸੀ? 1 ਸਾਲ ਤੇ 4 ਮਹੀਨੇ ਬੇਟੇ ਨੂੰ ਗਏ ਨੂੰ ਹੋ ਗਏ ਸੀ। ਕੀ ਨਾਮ ਸੀ ਔਰ ਕਿੰਨੀ ਉਮਰ? ਬੇਟੇ ਦੀ ਨਾਂ ਕਰਨਵੀਰ ਸਿੰਘ ਦੀ ਤੇ ਉਮਰ ਹੁੰਦੀ 20 ਸਾਲ 4 ਮਹੀਨੇ। ਸਾਨੂੰ ਪਤਾ ਲੱਗਾ ਬੇਟਾ ਬਾਸਕਟਬਾਲ ਦਾ ਬਹੁਤ ਵਧੀਆ ਪਲੇਅਰ ਸੀ। ਹਾਂ, ਬਾਸਕਟਬਾਲ ਦਾ ਅੱਛਾ ਪਲੇਅਰ ਸੀ। ਡੀਏ ਸਕੂਲ 'ਚ ਹੀ ਪੜ੍ਹਿਆ ਔਰ ਨੈਸ਼ਨਲ ਲੈਵਲ ਦਾ ਪਲੇਅਰ ਵੀ ਸੀ ਬਾਸਕਟਬਾਲ। ਕੈਨੇਡਾ ਦੇ ਕਿਹੜੇ ਸ਼ਹਿਰ ਵਿੱਚ ਸੀ? ਇਹ ਵਿਨੀਪੈਗ ਹੈ ਕੈਨੇਡਾ ਦੇ। ਜਿਹੜੀ ਉਹਨਾਂ ਦੀ ਅਚਨਚੇਤ ਮ੍ਰਿਤੂ ਕਿਸ ਕਾਰਨ ਹੋਈ? ਉਹਦਾ ਅਸਲ ਕਾਰਨ ਪਤਾ ਹੀ ਨਹੀਂ ਲੱਗ ਸਕਿਆ ਕਿ ਬੱਚੇ ਨੇ ਮੈਨੂੰ 3 ਦਿਨ ਪਹਿਲਾਂ ਕਿਹਾ ਕਿ ਮੇਰੀ ਬੈਕਬੋਨ ਦੇ ਵਿੱਚ ਥੋੜ੍ਹੀ ਜਿਹੀ ਦਰਦ ਹੁੰਦੀ ਆ, ਅਤੇ ਉਹ ਮੈਂ ਕਿਹਾ ਬੇਟੇ ਤੂੰ ਡਾਕਟਰ ਦੇ ਕੋਲ ਜਾ ਵੜਾ। ਉਹਨੇ ਪੈਨ ਕਿਲਰ ਮੈਡੀਸਨ ਲਈ ਉੱਥੋਂ, ਅਤੇ 25 ਤੱਕ ਬਿਲਕੁਲ ਠੀਕ ਸੀ, ਅਤੇ 26 ਨੂੰ ਸੀਰੀਅਸ ਹੋ ਗਿਆ। ਫਿਰ ਮੇਰੇ ਰਿਲੇਟਿਵ ਸੀ, ਉਹ ਉਹਨੂੰ ਹੌਸਪੀਟਲ ਲੈ ਗਏ, ਜਿੱਥੇ ਜਾ ਕੇ ਬੱਚੇ ਨੇ ਦਮ ਤੋੜ ਦਿੱਤਾ। ਭਾਰਤ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਸੀ? ਭਾਰਤ ਸਰਕਾਰ ਨੂੰ ਇਹੀ ਕਹਿੰਦੇ ਆ ਵੀ ਜੀ ਵੱਧ ਤੋਂ ਵੱਧ ਮਦਦ ਹੋ ਸਕਦੀ ਹੈ, ਸਾਡੀ ਮਦਦ ਕਰੋ ਬੱਚੇ ਨੂੰ ਇੱਥੇ ਲਿਆਉਣ ਦੇ ਵਿੱਚ, ਤਾਂ ਜੋ ਅਸੀਂ ਬੱਚੇ ਦਾ ਆਖਰੀ ਵਾਰ ਦਾ ਮੂੰਹ ਦੇਖ ਸਕੀਏ। ਇੱਕ ਦੁੱਖ ਦੀ ਜਿਹੜੀ ਹੁੰਦੀ ਹੈ ਇੰਤਹਾਈ ਹੋ ਜਾਂਦੀ ਹੈ ਇੱਕ ਪਰਿਵਾਰ ਦੇ ਉੱਤੇ, ਜੇ ਇਤਿਹਾਸਾਂ ਉਮੀਦਾਂ ਲਾ ਕੇ ਇਹ ਵਿਦੇਸ਼ ਦੇ ਵਿੱਚ ਪੜ੍ਹਾਈ ਕਰਨ ਵਾਸਤੇ ਆਪਦਾ ਭਵਿੱਖ ਨੂੰ, ਆਪਦਾ ਅਤੇ ਪਰਿਵਾਰ ਦਾ ਭਵਿੱਖ ਨੂੰ ਸੰਵਾਰਨ ਵਾਸਤੇ ਜਿਹੜਾ ਪਰਿਵਾਰ ਹੈ ਉੱਥੇ ਲੋਨ ਵਗੈਰਾ ਚੱਕ ਕੇ ਆਪਦੇ ਹੋਰ ਅਸੈਟਸ ਸਿੱਕੇ ਲਾ ਕੇ ਉਹਨੂੰ ਉੱਥੇ ਭੇਜਿਆ ਜਾਂਦਾ ਹੈ। ਪਰ ਹੁਣ ਇਹਨੂੰ ਕੋਈ ਹੋਰ ਹੀ ਮਨਜ਼ੂਰ ਹੁੰਦਾ ਹੈ। ਪਤਾ ਨਹੀਂ, ਸਾਡੇ ਹੱਥਾਂ ਵਿੱਚ ਬੇਟਾ ਖੇਡਦਾ ਰਿਹਾ, ਬਾਸਕਟਬਾਲ ਖੇਡਦਾ ਰਿਹਾ। ਸਾਡੇ ਵੀ, ਮੈਂ ਫਰੀਦਕੋਟ ਨੂੰ ਬਿਲੋਂਗ ਕਰਦਾ, ਬਹੁਤ ਵਧੀਆ ਸੁਭਾਅ ਦਾ ਮਾਲਕ ਹੋਣ ਕਰਕੇ, ਪਰ ਕੁਦਰਤ ਨੂੰ ਪਤਾ ਨਹੀਂ ਕੀ ਮਨਜ਼ੂਰ ਹੈ। ਨਿੱਕੀ ਜਿਹੀ ਬਿਮਾਰੀ ਹੈ ਅਤੇ ਐਡੇ ਵੱਡੇ ਦੇਸ਼ ਹੈ, ਮਤਲਬ ਕਿ ਜਿੱਥੇ ਮਤਲਬ ਕਿ ਆਪਾਂ ਐਡਵਾਂਸ ਸਾਰਾ ਕੁਛ ਟੈਕਨੋਲੋਜੀ ਹੈ, ਉਹ ਵੀ ਨਹੀਂ ਕਵਰ ਕਰ ਸਕੇ। ਫਿਰ ਕੁਦਰਤ 'ਤੇ ਕੁਛ ਨਹੀਂ ਆਪਾਂ ਕਹਿ ਸਕਦੇ ਇਸ ਗੱਲ ਦਾ। ਇਹ ਸਾਡੇ ਵੱਡੇ ਬਾਈ ਜੀ ਆ, ਸਾਡੇ ਤੋਂ ਸੀਨੀਅਰ ਖੇਡਦੇ ਨੂੰ ਵੇਖ ਸਿੱਖੀਆਂ ਸੀ। ਇਹਨਾਂ ਨੇ ਬੜੀ ਸੇਵਾ ਕੀਤੀ ਹੈ, ਹੁਣ ਵੀ ਸੇਵਾ ਕਰਦੇ ਆ ਖਿਡਾਰੀਆਂ ਦਾ, ਨਾਲ ਆਪਦੇ ਬੱਚਿਆਂ ਵਾਂਗੂ ਰੱਖਦੇ, ਇਕੱਲੇ ਇਹ ਨਹੀਂ ਆਪਦੇ ਪਰਿਵਾਰ ਦੇ ਰੱਖਦੇ ਆ। ਇਹਨਾਂ ਨੇ ਪਤਾ ਨਹੀਂ ਆਪਦੇ ਹੱਥੀਂ ਕਿੰਨੇ ਖਿਡਾਰੀ ਸਿੱਖਿਅਤ ਕਰਕੇ ਕਿੰਨਿਆਂ ਨੂੰ ਵੱਡੀ ਉਹਦੀ ਨੌਕਰੀ ਦਿਲਵਾਇਆ।
ਕੈਨੇਡਾ ਦੀ ਡਿਪਟੀ ਪ੍ਰਧਾਨ ਮੰਤਰੀ ਅਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਦਾ ਕਹਿਣਾ ਹੈ ਕਿ ਅਗਲੀਆਂ ਫੈਡਰਲ ਚੋਣਾਂ ਵਿੱਚ ਖੜੇ ਹੋਣ ਦਾ ਉਹਨਾਂ ਦਾ ਪੱਕਾ ਇਰਾਦਾ ਹੈ। ਫਰੀਲੈਂਡ ਨੇ ਆਖਿਆ ਹੈ ਕਿ ਸਭ ਤੋਂ ਪਹਿਲਾਂ ਉਸ ਦਾ ਸਾਰਾ ਧਿਆਨ ਕੈਨੇਡੀਅਨਸ ਦੀ ਮਦਦ ਕਰਨ ਉੱਤੇ ਲੱਗਿਆ ਹੋਇਆ ਹੈ। ਉਹਨਾਂ ਆਖਿਆ ਹੈ ਕਿ ਲੋਕਾਂ ਨੂੰ ਸਾਡੀ ਮਦਦ ਦੀ ਲੋੜ ਹੈ। ਕੈਨੇਡੀਅਨਸ ਇਹ ਨਹੀਂ ਚਾਹੁੰਦੇ ਕਿ ਅਸੀਂ ਆਪਣੇ ਵੱਲ ਧਿਆਨ ਦੇਈਏ, ਉਹ ਚਾਹੁੰਦੇ ਨੇ ਕਿ ਉਹਨਾਂ ਦੇ ਮਸਲੇ ਹੱਲ ਕੀਤੇ ਜਾਣ। ਫਰੀਲੈਂਡ ਨੇ ਆਖਿਆ ਹੈ ਕਿ ਉਹ ਆਪਣੇ ਪ੍ਰਧਾਨ ਮੰਤਰੀ ਦਾ ਪੂਰੀ ਤਰ੍ਹਾਂ ਸਮਰਥਨ ਕਰਦੀ ਹੈ। ਉਹ ਸਾਡੀ ਟੀਮ ਨੂੰ ਬਹੁਤ ਵਧੀਆ ਢੰਗ ਦੇ ਨਾਲ ਚਲਾ ਰਹੇ ਨੇ ਅਤੇ ਨਾਲ ਲੈ ਕੇ ਤੁਰ ਰਹੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਕੁਝ ਸਮੇਂ ਤੋਂ ਮਿਲ ਰਹੇ ਰੁਝਾਨਾਂ ਤੋਂ ਕੰਜ਼ਰਵੇਟਿਵਾਂ ਦੀ ਸਥਿਤੀ ਕਾਫੀ ਮਜ਼ਬੂਤ ਹੋ ਕੇ ਸਾਹਮਣੇ ਆਈ ਹੈ। ਨਵੇਂ ਸਰਵੇਖਣਾਂ ਤੋਂ ਤਾਂ ਇਹ ਵੀ ਸਾਹਮਣੇ ਆਇਆ ਹੈ ਕਿ ਜੇ ਅੱਜ ਚੋਣਾਂ ਹੁੰਦੀਆਂ ਹਨ ਤਾਂ ਯਕੀਨਨ ਜਿੱਤ ਕੰਜ਼ਰਵੇਟਿਵਾਂ ਦੀ ਹੋਵੇਗੀ। ਪਰ ਅਜੇ ਵੀ ਫਰੀਲੈਂਡ ਦਾ ਇਹ ਦਾਅਵਾ ਹੈ ਕਿ ਮੌਜੂਦਾ ਘੱਟ ਗਿਣਤੀ ਲਿਬਰਲ ਅਗਲੀਆਂ ਚੋਣਾਂ ਵਿੱਚ ਜਿੱਤ ਹਾਸਲ ਕਰਨਗੇ। ਮਿਸੀਸਾਗਾ ਦੇ ਵਿੱਚ ਮੰਤਰੀ ਕਮਲ ਖਹਿਰਾ ਦੇ ਵੱਲੋਂ ਏਜ ਵੈਲ ਐਟ ਹੋਮ ਪਹਿਲ ਕਦਮੀ ਦੇ ਤਹਿਤ ਪ੍ਰੋਜੈਕਟ ਪਾਇਲਟ ਦੇ ਲਈ ਫੰਡਿੰਗ ਦਾ ਐਲਾਨ ਕੀਤਾ ਗਿਆ। ਇਹ ਪ੍ਰੋਜੈਕਟ ਕੈਨੇਡਾ ਸਰਕਾਰ ਦੀ ਵਿਆਪਕ ਏਜ ਵੈਲ ਐਟ ਹੋਮ ਪਹਿਲ ਕਦਮੀ ਦਾ ਹਿੱਸਾ ਹੈ। ਇਨ੍ਹਾਂ ਪਾਇਲਟ ਪ੍ਰੋਜੈਕਟਾਂ ਦਾ ਮੁੱਖ ਉਦੇਸ਼ ਬਜ਼ੁਰਗਾਂ ਨੂੰ ਜ਼ਰੂਰੀ ਸਹਾਇਤਾ ਪ੍ਰਦਾਨ ਕਰਨ ਦੇ ਲਈ ਵਲੰਟੀਅਰਾਂ ਨੂੰ ਲਾਮਬੰਦ ਕਰਨਾ ਹੈ ਜੋ ਆਪਣੀ ਆਜ਼ਾਦੀ ਨੂੰ ਕਾਇਮ ਰੱਖਣ ਦੇ ਵਿੱਚ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਨੇ। ਕਮਲ ਖਹਿਰਾ ਨੇ ਦੱਸਿਆ ਕਿ ਇਸ ਫੰਡਿੰਗ ਰਾਹੀਂ ਸੰਸਥਾਵਾਂ ਦੇ ਵਿੱਚ ਮੌਜੂਦ ਬਜ਼ੁਰਗਾਂ ਨੂੰ ਕੱਪੜੇ, ਭੋਜਨ ਅਤੇ ਲੋੜਵੰਦ ਚੀਜ਼ਾਂ ਵੀ ਮੁਹੱਈਆ ਕਰਵਾਈਆਂ ਜਾਣਗੀਆਂ। Kamal Khera, Member of Parliament, Brampton West ਤੋਂ ਤੇ ਕੈਨੇਡਾ ਦੀ Minister of Diversity, Inclusion and Persons with Disabilities ਤੇ ਅਸੀਂ ਸਾਰੇ Members of Parliament, Brampton ਅਤੇ Mississauga ਦੇ ਸਾਰੇ ਇੱਥੇ ਇਕੱਠੇ ਹੋਏ ਹੈਗੇ ਆ ਐਟ ਸੇਵਾ ਫੂਡ ਬੈਂਕ। ਆਪਾਂ ਸਾਰੇ ਜਾਣਦੇ ਹੈਗੇ ਆ ਆਪਣੇ ਸੀਨੀਅਰਸ ਲਈ ਸਭ ਤੋਂ ਜ਼ਰੂਰੀ ਚੀਜ਼ ਕੀ ਹੈਗੀ ਆ ਕਿ ਉਹ ਆਪਣੇ ਘਰੇ ਰਹਿਣਾ ਚਾਹੁੰਦੇ ਹੈਗੇ ਆ for as long as they wish। ਤੇ ਇਸੇ ਕਰਕੇ ਸਾਡੀ ਸਰਕਾਰ ਨੇ ਇੱਕ ਪ੍ਰੋਗਰਾਮ ਲਾਂਚ ਕੀਤਾ ਹੈਗਾ ਆ $90 million ਦਾ, ਜਿਹਦਾ ਕੀ ਹੈਗਾ ਆ ਏਜ ਵੈਲ ਐਟ ਹੋਮ ਇਨੀਸ਼ੀਏਟਿਵ, ਜਿਹੜਾ ਕਿ ਇਨਕਰੇਜ ਕਰਦਾ ਹੈਗਾ ਆ ਚੀਜ਼ਾਂ ਹੋ ਜਿਹੇ ਪ੍ਰੋਗਰਾਮਸ ਤੇ ਪਾਲਿਸੀਜ਼ ਉਹ ਲੈ ਕੇ ਆਉਂਦੇ ਹੈਗੇ ਆ ਜਿਹਦੇ ਨਾਲ ਆਪਣੇ ਸੀਨੀਅਰਸ ਆਪਣੇ ਘਰਾਂ 'ਚ ਰਹਿ ਸਕਦੇ ਹੈਗੇ ਆ। ਐਂਡ ਆਮ ਵੈਰੀ ਐਕਸਾਈਟਿਡ ਟੂ ਸੇ ਕਿ ਸੇਵਾ ਫੂਡ ਬੈਂਕ ਨੂੰ ਇਹ ਫੰਡਿੰਗ ਦੇ ਨਾਲ $465,000 ਦੀ ਅਸੀਂ ਇਨਵੈਸਟਮੈਂਟ ਕਰ ਰਹੇ ਹੈਗੇ ਆ, ਗ੍ਰਾਂਟ ਦੇ ਰਹੇ ਹੈਗੇ ਆ, ਜਿਹਦੇ ਨਾਲ ਇਹਨਾਂ ਨੇ ਹੋਰ ਜਿੰਨੇ ਆਪਣੇ ਪੀਲ ਰੀਜਨ ਦੇ ਅੰਦਰ ਸੀਨੀਅਰਸ ਹੈਗੇ ਆ ਉਹਨਾਂ ਨੂੰ ਹੈਲਥੀ ਕੁਕਡ ਮੀਲਸ ਉਹਨਾਂ ਦੇ ਆਪ ਘਰੇ ਸਰਵ ਕਰਨਗੇ। ਐਂਡ ਆਈ ਥਿੰਕ ਦੈਟ ਜਸਟ ਗੋਜ਼ ਟੂ ਸ਼ੋ, ਆਪਾਂ ਦੇਖਦੇ ਹੈਗੇ ਸੇਵਾ ਫੂਡ ਬੈਂਕ ਸਾਡੀ ਕਮਿਊਨਿਟੀ ਦਾ ਕਿੰਨਾ ਵੱਡਾ ਪਿਲਰ ਹੈਗਾ ਆ। ਐਂਡ ਇਹ ਪ੍ਰੋਗਰਾਮ ਦੇ ਨਾਲ ਇਹ ਹੋਰ ਸੀਨੀਅਰਸ ਨੂੰ ਹੋਮ ਕੁਕਡ ਮੀਲ ਮਿਲਣਗੀਆਂ, ਹੋਮ ਸੀਨੀਅਰਸ ਨੂੰ ਹੋਰ ਟਰਾਂਸਪੋਰਟੇਸ਼ਨ ਮਿਲੂਗੀ, ਹੋਰ ਸੀਨੀਅਰਸ ਨੂੰ opportunity ਮਿਲੂਗੀ so they can live in their home longer than they as long as they want. So very happy to be here। ਜੀ ਸਾਡੀ ਸਰਕਾਰ ਦਾ ਹਮੇਸ਼ਾ ਹੀ ਪ੍ਰਾਇੋਰਟੀ ਰਹੀ ਹੈਗੀ ਹੈ ਕਿ ਆਪਣਾ ਬਜ਼ੁਰਗਾਂ ਤੋਂ ਲੈ ਕੇ ਬੱਚਿਆਂ ਤੱਕ, ਆਪਣੇ ਸਟੂਡੈਂਟਸ ਤੋਂ ਲੈ ਕੇ ਬਿਜ਼ਨੈਸਿਸ ਲਈ ਅਸੀਂ ਕਿਵੇਂ ਸਪੋਰਟ ਕਰਦੇ ਰਹੀਏ। ਐਂਡ ਆਮ ਵੈਰੀ ਹੈਪੀ particularly ਆਪਣੇ ਸੀਨੀਅਰਸ ਦੇ ਲਈ ਸਾਡੀ ਸਰਕਾਰ ਨੇ ਹੁਣੇ ਹੀ ਕੈਨੇਡਾ ਡੈਂਟਲ ਕੇਅਰ ਪਲਾਨ ਲਾਂਚ ਕੀਤਾ ਹੈਗਾ ਆ, ਜਿਹੜਾ ਕਿ 9 ਮਿਲੀਅਨ ਕੈਨੇਡੀਅਨਸ ਨੂੰ ਜਿਹੜੇ ਕਿ ਅਨਇਨਸ਼ੋਰਡ ਹੈਗੇ ਆ, ਜਿਨ੍ਹਾਂ ਦੀ $90,000 ਤੋਂ ਘੱਟ ਇਨਕਮ ਹੈਗੀ ਆ, ਉਹਨਾਂ ਨੂੰ ਹੁਣ ਡੈਂਟਲ ਕੇਅਰ ਫ੍ਰੀ ਮਿਲੂਗਾ। ਆਪਾਂ ਜਾਣਦੇ ਹੈਗੇ ਆ 1 out of every 4 Canadian actually doesn't have access to dental care। ਸੋ ਇਹ ਆਪਣੇ ਬਜ਼ੁਰਗਾਂ ਨਾਲ ਇਹ ਪ੍ਰੋਗਰਾਮ ਸਟਾਰਟ ਹੋ ਰਿਹਾ ਹੈਗਾ। ਜੇ ਤੁਹਾਡੀ ਉਮਰ 87 ਹੈਗੀ ਆ, ਤੁਹਾਨੂੰ ਆਹ ਮਹੀਨੇ ਕੁਛ ਕਰਨ ਦੀ ਲੋੜ ਨਹੀਂ, ਤੁਹਾਨੂੰ ਸਰਵਿਸ ਕੈਨੇਡਾ ਨੇ ਲੈਟਰ ਭੇਜਣਗੇ to make sure that you can actually start receiving these benefits। They is going to continue to roll out in middle of next year in June ਕਿ ਜਿਹੜੇ ਸਾਰੇ ਹੀ seniors ਹੈਗੇ ਉਹ cover ਹੋ ਜਾਣਗੇ। And then end of the year we're going to have it completely rolled out for 9 million Canadians in Canada। This is how we're supporting Canadians। ਨਾਲ ਹੀ ਨਾਲ ਤੁਸੀਂ ਜਾਣਦੇ ਹੈਗੇ ਹੋ ਕਿ ਸਾਡੀ ਸਰਕਾਰ child care ਦੇ ਨਾਲ every single provinces ਅਤੇ territory ਦੇ ਨਾਲ agreement ਕਰ ਚੁੱਕੀ ਹੈਗੀ ਆ for $10 a day child care। This is going to help। ਸਾਨੂੰ ਪਤਾ ਹੈ ਕਿ more than ਜਿਹੜੀਆਂ ਅੱਧੀਆਂ provinces ਹੈਗੀਆਂ ਨੇ they have already reached the deal by $10 a day child care ਤੇ ਅੱਧੀ ਤੋਂ ਜ਼ਿਆਦਾ ਜਿਹੜੀ ਕਿ ਉਹਨਾਂ ਨੂੰ ਆਪਣੇ ਜਿਹੜੇ expenses ਹੈਗੇ ਆ child care ਦੇ ਘੱਟ ਹੋ ਗਏ ਹੈਗੇ ਆ। So we're going to continue to support Canadians। ਤੇ ਨਾਲ ਹੀ ਨਾਲ ਜਿਵੇਂ ਇਹ end of year ਹੈਗਾ, ਮੇਰੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। And I wish you all very merry Christmas, a very happy new year, happy holidays। ਤੇ ਆਸ ਕਰਦੇ ਹੈਗੇ ਕਿ ਤੁਹਾਡਾ ਨਵਾਂ ਸਾਲ ਹਮੇਸ਼ਾ ਹੀ ਹੋਰ ਵੀ ਅੱਛਾ ਤੇ ਹੋਰ ਵੀ ਖੁਸ਼ੀਆਂ ਭਰਿਆ। ਸ਼ਫਕਤ ਅਲੀ ਹੈ, ਮੈਂ ਮੈਂਬਰ ਪਾਰਲੀਮੈਂਟ ਬਰੈਂਪਟਨ ਸੈਂਟਰ ਤੋਂ। ਅੱਜ ਅਸੀਂ ਇੱਥੇ ਸੇਵਾ ਫੂਡ ਬੈਂਕ ਆਏ ਹੋਏ ਹਾਂ। ਸੇਵਾ ਫੂਡ ਬੈਂਕ ਦੇ ਨਾਲ ਮੇਰਾ ਰਿਲੇਸ਼ਨ ਬੜਾ ਪੁਰਾਣਾ ਹੈ, ਜਦੋਂ ਸ਼ੁਰੂਆਤ ਹੋਇਆ ਸੀ ਉਦੋਂ ਦਾ ਹੀ ਇਹਨਾਂ ਦੇ ਨਾਲ ਜੁੜੇ ਹੋਏ ਹਾਂ। ਸੇਵਾ ਫੂਡ ਬੈਂਕ ਰੀਅਲ ਸੇਵਾ ਕਰਦੇ ਹੈ ਆਪਣੀ ਕਮਿਊਨਿਟੀ ਦੀ।
ਐਂਡ ਅੱਜ ਸਾਡੀ ਮਿਨਿਸਟਰ ਕਮਲ ਖੇੜਾ ਸਾਹਿਬਾਂ ਨੇ ਇੱਥੇ ਅਨਾਉਂਸਮੈਂਟ ਕੀਤੀ ਹੈ ਫੈਡਰਲ ਗਵਰਨਮੈਂਟ। ਜਾਂਦਿਆਂ ਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰ ਲੈਂਦੇ ਹਾਂ ਹੈਡਲਾਈਨਸ ਉੱਤੇ। ਰੂਸ ਦੇ ਵੱਲੋਂ ਯੂਕਰੇਨ ਉੱਤੇ ਕੀਤੇ ਗਏ ਹਮਲੇ ਦੀ ਰਾਸ਼ਟਰਪਤੀ ਜੋ ਬਾਈਡਨ ਨੇ ਕੀਤੀ ਨਿੰਦਿਆ। ਕਿਹਾ ਰੂਸ ਦੇ ਵੱਲੋਂ ਯੂਕਰੇਨ ਉੱਤੇ ਕੀਤੇ ਜਾ ਰਹੇ ਅਜਿਹੇ ਹਮਲਿਆਂ ਨੂੰ ਰੋਕਣਾ ਹੈ ਜ਼ਰੂਰੀ। ਅਮਰੀਕਾ ਦੇ ਵਿੱਚ ਪੜ੍ਹਨ ਦੇ ਚਾਹਵਾਨ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਸਰਕਾਰ ਨੇ ਦਿੱਤਾ ਵੱਡਾ ਝਟਕਾ। ਅਪ੍ਰੈਲ ਤੋਂ ਸ਼ੁਰੂ ਹੋਣ ਵਾਲੇ ਨਵੇਂ ਸੈਸ਼ਨ ਤੋਂ ਫੀਸਾਂ ਦੇ ਵਿੱਚ 30% ਦਾ ਕੀਤਾ ਗਿਆ ਵਾਧਾ। ਅਮਰੀਕਾ ਦੇ ਮੈਕਸੀਕੋ ਦੇ ਵਿੱਚ ਵਾਪਰੀ ਗੋਲੀਬਾਰੀ ਦੀ ਵਾਰਦਾਤ, 6 ਲੋਕਾਂ ਦੀ ਹੋਈ ਮੌਤ, 26 ਲੋਕ ਜ਼ਖਮੀ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ। ਕੈਨੇਡਾ ਤੋਂ ਇੱਕ ਵਾਰ ਫਿਰ ਮੰਦਭਾਗੀ ਖਬਰ ਆਈ ਸਾਹਮਣੇ। 1.5 ਸਾਲ ਪਹਿਲਾਂ ਕੈਨੇਡਾ ਗਏ ਪੰਜਾਬੀ ਨੌਜਵਾਨ ਕਰਨਵੀਰ ਸਿੰਘ ਦੀ ਹੋਈ ਮੌਤ। ਸੋ ਫਿਲਹਾਲ ਦੇ ਲਈ ਨਾਰਥ ਅਮਰੀਕਾ ਨਿਊਜ਼ ਦੇ ਵਿੱਚ ਇੰਨਾ ਹੀ ਤੇ ਹੁਣ ਮੈਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।